بسم الله الرحمن الرحیم اللهم كن لوليك الحجة ابن الحسن علیه السلام صلواتك علیه وعلى آبائه في هذه الساعة وفي كل ساعة من ساعة الليل والنهار وليا وحافظا وقائدا وناصرا ودليلا وعينا حتى تسكنه أرضك طوعا وتمتعه فيها طويلا یا رب محمد و آل محمد صلی علی محمد و آل محمد وعجل فرج آل محمد اللهم صلی علی محمد و آل محمد صلوات بسم اللہ کیسے بار دیگر صلوات اللهم صلی نعرہ تکبیر نعرہ تکبیر نعرہ رسالت نعرہ رسالت نعرہ حیدری نعرہ حیدری نعرہ حیدری مشکل امبا کشا علی حسینیت یزیدیت اہل بیت دشمن تلانت پاک سیدہ طہرہ مخدومہ دشمن تلانت اپنی اپنی عقیدت دا اظہار کرو اکھی بند کر کے مخدومہ دی عظمت تے جتنی بلند پڑھ سکو صلوات پڑھو اللہ اعوذ باللہ من الشیطان الرجیم بسم اللہ الرحمن الرحیم صلوات الحمد للہ رب العالمین الصلاۃ والسلام علی سید الانبیاء والمرسلین وآلہ الطیبین الطاہرین المعصومین ولعنت اللہ علی اعدائہم ملعونین من یومنا ھذا الی یوم الدین اما بعد فقط قال رسول اللہ صلی اللہ علیہ وآلہ وسلم بسم اللہ الرحمن الرحیم الفاطمہ تو بدا تو منی درود بار محمد و آل محمد بلند تر موضوع میرا آج دا جناب دیاں سماعت تک پہنچ گیا کوئی بھی دفتر احمد بجز بطول نہیں ملتان والیو کوئی بھی دفتر احمد بجز بطول نہیں یہ چار والی حکایت ہمیں قبول نہیں کوئی بھی دفتر احمد بجز بطول نہیں یہ چار والی حکایت ہمیں قبول نہیں یہ چار والی حکایت ہمیں قبول نہیں ہے بات شرم کی سوچو ذرا مسلمانوں نبی کی بیٹی ہو مشرق کے گھر اصول نہیں بھائی ماشاءاللہ سلامت رہے میرے بھائی بہت مہربانی بہت مہربانی بہت مہربانی میرے بھائیو خاموش اے زبان کہ ادب کا ہے مقام بسم اللہ جی کیسے ہیں اچھا چلے میں تھوڑا جا فضائل پڑھ لوں میں آج بھی گھڑی بار بار دیکھ رہا ہوں بسم اللہ الرحمن الرحیم ایک سورت تلاوت کرے نا سب تو چھوٹی مگر سب تو جامع بسم اللہ الرحمن الرحیم انا آتائنا کل کوثر فصلی لربک وانہر انا شانئک ھو الابتر سب تو چھوٹی سورت مگر سب تو جامع سورت میرے ہی کوئی علمی بساط نہیں
کہ میں اندی تفسیر کراں، صرف اس کا شان نزول بیان کرنا چاہتا۔ شان نزول کیا ہے کہ 25 سال دے سن وچ، 25 سال دی ایج وچ سرکار دو عالم دا عقد مبارک ہویا بی بی خدیجہ الکبریٰ صلوات اللہ علیہا نال۔ پنج سال سرکار دو عالم دے گھر اولاد کوئی نہ ہوئی، 6ویں اور 7ویں سال اللہ نے ایک پتر عطا کیتا، اور انہاں دوواں پتراں دا تاریخ وچ نام طیب اور طاہر ملتا ہے، مگر اللہ دی رضا کچھ ہو رہا ہے۔ واری واری یہ دوویں شہزادے اللہ نوں پیارے ہو گئے۔ مکے دے کافراں رسول خدا نوں تانا ماریا کہ نعوذ باللہ رسول ابتر ہے، محمد ابتر ہے۔ ابتر اس نوں آکھیا جاندا ہے جس دی کوئی نرینہ اولاد نہ ہوئے، جس دی اولاد نسل آگے نہ چلے، اس نوں آکھیا جاندا ہے ابتر۔ کائنات دے نبی نے پروردگار عالم دی بارگاہ چ گزارش کیتی، عرض کیتی کہ میرے اللہ میں تیری رضا تے راضی ہاں، مگر ایک کافر مینوں تانا مار دین۔ اللہ فوراً صورت بھیجی کہ انا آتائنا کل کوثر، میرا حبیب میں تینوں کوثر عطا کر دیتی ہے۔ فصلی لربک وانحر، تو اپنے رب دی نماز ادا کر تے اللہ دی راہ وچ قربانی دے۔ انا شان آقا ہوا الابتر، بے شک تیرا دشمن ہی ابتر ہے۔ برائے مہربانی ماں جی 2 منٹ ہوں، اگو ماں جی ہوئے نا جڑی سمجھتی نہیں، ماواں تو سمجھ جاندی ہیں۔ اچھا جی، میرا حبیب میں تینوں کوثر عطا کر دیتی۔ کچھ لوگاں ترجمہ کیتا بھئی وہ جنت والا ہو دے کوثر، عقل اس چیز نو تسلیم نہیں کریں دی۔ عقلی حوالے نال ویکھو تو بھئی کافر تانا مار دین جو محمد دے کول اولاد کوئی نہیں تے اللہ پیا دا میں تینوں ہود عطا کر دیتا، عقلی دلیل۔ ایک کوثر کثرت وچوں نکلے، لیانی کثرت اولاد عطا کیتی۔ بھائی آپ سلامت رہے میرے بھائی دا، اور اس دا وسیلہ بنا کے پروردگار عالم نے سرکار دو عالم نو بی بی زہرا عطا کیتی۔ بہت مہربانی، بہت مہربانی، بہت مہربانی۔ میں اج قصیدہ جناب نو سناونا ہے، مخدومہ دی عظمت دان نیا لکھے ہویا، اور شاید اس قصیدے وچ ایک شعر ہے، اورا اشرا میں قصائد پیش کردا رواں تے شاید اس شعر دے مل دا ہکش بھی شعر میں ارد نہ کر سکتا۔ ہاں، اللہ دے وعدے دے مطابق آج دنیا دے ہر کونے تے سادات نظر آن پہ، یا حسنی سادات یا حسینی سادات، تے تانا مارن والے کافران دی اولاد کدھر بھی نظر نہیں پی آتی۔ بھائی میرے بھائی جان دا ہاں سلامت رہے جڑا ہر روز بلند ہو رہے ہیں۔ آئی سین دے وسیلے نال مولا حسن تے مولا حسین علیہ السلام نو آیا مباہلا وچ اللہ نے محمد دے پوتر قرار دیتا، ٹھیک ہے نا بابا جی؟ اور سورہ کوثر نال بی بی زہرہ نو محمد تے نعمت قرار دیتا۔
ਇਹ ਮਜ਼ਮੂਨ ਹੈ ਢੇਰ ਸਾਰਾ ਲੰਬਾ ਜਿਹਾ, ਅਤੇ ਮੈਂ ਸੋਚੀ ਪੈ ਜਾਂਦਾ ਮੈਂਬਰ 'ਤੇ ਆ ਕੇ ਜੋ ਮੈਂ ਕਿਹੜੀ ਚੀਜ਼ ਨੂੰ ਸਮੇਟਾਂ, ਕਿਉਂਕਿ ਵਕਤ ਹੁਣ ਫਿਰ ਮੇਰੇ ਕੋਲ ਉਹ ਰਹਿ ਗਿਆ। ਤੋ ਬਸ ਇਵੇਂ ਹੀ ਸਮਝ ਲਓ ਵੀ ਮੈਂ ਮੌਦੂ ਸ਼ੁਰੂ ਕੀਤਾ ਹੈ, ਮੌਦੂ ਤੁਹਾਨੂੰ ਸਮਝ ਆ ਗਈ ਬੀਬੀ ਜ਼ਾਹਰਾ ਸਲਵਾਤੁਲਾ ਅਲੈਹਾ ਅਤੇ ਅੱਜ ਨੌਕਰੀ ਦੇਣਾ ਚਾਹੁੰਦਾ ਹੈ। ਬਸ ਇਤਨਾ ਹੀ ਸਮਝ ਲਓ, ਮੈਂ ਬਾਕੀ ਜੋ ਕੁਝ ਹੈ ਮੈਂ ਸਮੇਟ ਲਿਆ, ਕਿਉਂਕਿ ਲੰਬਾ ਤੋਲ ਪਿਆ ਹੁੰਦਾ ਹੈ। ਕਸੀਦਾ ਮੇਰਾ ਦਿਲ ਹੈ ਵੀ ਜੋ ਮੈਂ ਇੱਕ ਦੋ ਜਨਾਬ ਦੇ ਗੋਸ਼ ਗੁਦਾਰ ਕਰ ਲਵਾਂ। ਇੱਕ ਨਾਰਾ ਐਸਾ ਸੁਣਾ ਦਿਓ ਜੋ ਕਸੀਦਾ ਅਰਜ਼ ਕਰ ਸਕਾਂ। ਜੀ ਅੱਛਾ ਅੱਛਾ ਜੀ ਅੱਛਾ ਚਲੋ ਜੀ, ਮੈਂ ਕੋਸ਼ਿਸ਼ ਕਰੇ ਸਾਂ, ਕੋਸ਼ਿਸ਼ ਕਰੇ ਨਾ। ਬਿਸਮਿਲ੍ਲਾ ਮੁਦੱਈਨ ਬਾਈ ਜਾਨੋ, ਯਾ ਅਲੀ ਮੁਸ਼ਕਿਲ ਅੰਬਾ ਖੁਸ਼ਾ ਅਲੀ। ਲੋ ਜ਼ਰਾ ਕਸੀਦਾ ਸੁਣੇ, ਬੜੇ ਹੌਸਲੇ ਹੌਸਲੇ ਨਾਲ ਕਸੀਦਾ ਪੜ੍ਹਸਾਂ, ਔਰ ਬੜਾ ਲੁਤਫ ਲੈ ਕੇ ਕਸੀਦਾ ਸੁਣੇ। ਸੈਯਦੋਂ ਕੇ ਘਰਾਨੇ ਮੇ ਕੁਲ ਅੰਬੀਆ ਕੀ ਇਸਮਤ ਚਲੀ ਆਈ। ਸਹੀ ਦਿਨੀਆਂ ਦਰਾਦ ਹੋਣ ਬਾਈ ਜਾਨ ਜੇ ਬਿਸਮਿਲ੍ਲਾ ਮੁਦੱਈਨ ਜਾਨ ਬਾਈ ਜਾਨ, ਬੜੀ ਮਿਹਰਬਾਨੀ ਬੁਖਾਰੀ ਸਾਹਿਬ ਮੌਲਾ ਸਫੇ ਮਾਤਮ ਵਿੱਚ ਆਈ ਕਬੂਲ ਕਰਨੇ। ਸੈਯਦੋਂ ਕੇ ਘਰਾਨੇ ਮੇ ਕੁਲ ਅੰਬੀਆ ਕੀ ਇਸਮਤ ਚਲੀ ਆਈ। ਫਰਦਸਾਨੀ ਪੜ੍ਹਨਾ ਹੈ, ਜੇ ਸਮਝ ਆ ਜਾਵੇ ਤਾਂ ਦੁਆ ਜ਼ਰੂਰ ਕਰਨਾ। ਸਰ ਚਾਣੇ ਤੇ ਕਾਇਨਾਤ ਦੇ ਮੁਲ ਦਾ ਫਰਦਸਾਨੀ ਜਨਾਬ ਨੂੰ ਸੁਣਾ ਵਾਂ। ਸੈਯਦੋਂ ਕੇ ਘਰਾਨੇ ਮੇ ਕੁਲ ਅੰਬੀਆ ਕੀ ਇਸਮਤ ਚਲੀ ਆਈ। ਸੈਯਦੋਂ ਕੇ ਘਰਾਨੇ ਮੇ ਕੁਲ ਅੰਬੀਆ ਕੀ ਇਸਮਤ ਚਲੀ ਆਈ। ਸੈਯਦੋਂ ਕੇ ਘਰਾਨੇ ਮੇ ਕੁਲ ਅੰਬੀਆ ਕੀ ਇਸਮਤ ਚਲੀ ਆਈ। ਰਹਿਮਤ ਦੋ ਜਹਾਂ ਕੇ ਖੁਦ ਆਪਣੇ ਹੀ ਘਰ ਕੀ ਰਹਿਮਤ ਚਲੀ ਆਈ। ਸਹੀ ਬਹੁਤ ਮਿਹਰਬਾਨੀ ਬਾਬਾ ਜੀ, ਜ਼ਿੰਦਗੀ ਨਸੀਬ ਹੋਣੀ ਅਤੇ ਜਵਾਨੀਆਂ ਮਾਣੋ ਪਏ। ਸੈਯਦੋਂ ਕੇ ਘਰਾਨੇ ਮੇ ਕੁਲ ਅੰਬੀਆ ਕੀ ਇਸਮਤ ਚਲੀ ਆਈ। ਰਹਿਮਤੇ ਦੋ ਜਹਾਂ ਕੇ ਖੁਦ ਆਪਣੇ ਹੀ ਘਰ ਕੀ ਰਹਿਮਤ ਚਲੀ ਆਈ। ਵੀ ਜਿਵੇਂ ਜਿਵੇਂ ਮਿਆਰ ਸਮਾਤ ਵੱਧਦਾ ਆਵੇਗਾ, ਸ਼ੇਰਾਂ ਦੀ ਨੋਈਅਤ ਸ਼ੇਰਾਂ ਦਾ ਮਿਆਰ ਵੱਧਦਾ ਆਵੇਗਾ। ਰਹਿਮਤੇ ਦੋ ਜਹਾਂ ਕੇ ਖੁਦ ਆਪਣੇ ਹੀ ਘਰ ਕੀ। ਮੁਦੱਈਨ ਬਾਈ ਜਾਨ ਅਗਲੇ ਦੋ ਸ਼ੇਰ ਸੁਣਨਾ। ਰਹਿਮਤ ਚਲੀ ਆਈ ਜੈਸੀ ਸ਼ਾਨ ਦੀ ਇਸ ਕੋ ਜਲੀ ਨੇ, ਜੈਸੀ ਸ਼ਾਨ ਦੀ ਇਸ ਕੋ ਜਲੀ ਨੇ ਔਰ ਐਸੀ ਨਾ ਪਾਈ ਕਿਸੀ ਨੇ। ਬਈ ਐਸੀ ਕਿਹੜੀ ਇਨਫਰਾਦੀਅਤ ਹੈ, ਔਰ ਐਸੀ ਨਾ ਪਾਈ ਕਿਸੀ ਨੇ। ਭਾਈ ਜਾਨ ਸਰ ਜਾ ਕੇ ਦੁਆ ਕਰਨਾ। ਫਿਰ ਪੰਜ ਤਰ ਕੋ ਕਿਸਾ ਮੇ ਯੇ ਫਲ ਲੇ, ਯਾ ਫਿਰ ਪੰਜ ਤਰ ਕੋ ਕਿਸਾ ਮੇ ਯੇ ਭਰ ਲੇ। ਓ ਕੀਆ ਕਾਮ ਕੋਈ ਇਸਨੇ ਤੋ ਕੁਰਾ ਕੇ ਫੌਰਨ ਹੀ ਆਇਤ ਚਲੀ ਆਈ। ਸਹੀ ਤੁਹਾੜੀਆਂ ਦੇ ਨਹੀਂ ਜ਼ਿੰਦਗੀ ਨਸੀਬ ਹੋਵੇ ਭਾਈ ਜਾਨ, ਬਹੁਤ ਮਿਹਰਬਾਨੀ। ਯਤੀਮੋ ਅਸੀਰੋਂ ਕੋ ਖੈਰਾਤ ਕਰ ਦੇ, ਜਾਂ ਫਿਰ ਪੰਜ ਤਨ ਕੋ ਕਿਸਾ ਮੇ ਯੇ ਭਰ ਲੇ, ਕੀਆ ਕਾਮ ਕੋਈ ਇਸਨੇ ਤੋ ਕੁਰਾਂ ਕੀ ਫੌਰਨ ਹੀ ਆ ਜਾਂ ਚਲੀ ਆਈ। ਅਗਲਾ ਸ਼ੇਰ ਉਹ ਹੈ ਜਿਸ ਦੇ ਮੁਤਲਕ ਮੈਂ ਪਹਿਲੇ ਵੀ ਅਰਜ਼ ਕਰ ਚੁੱਕਿਆ, ਮੈਂ ਇਹ ਅਲਮ ਸਾਹਮਣੇ ਹੈ,
ਰਿਕਾਰਡਿੰਗ ਮੇਰੀ ਜਦੋਂ ਮਰਜ਼ੀ ਕੱਢੋ ਵੇਖ ਲੈਣਾ। ਇਸ ਸ਼ੇਰ ਦੇ ਮੁਤਲਕ ਮੈਂ ਗੱਲ ਕਰਦਾ ਵੀ ਕੰਬਰ ਖਾਨਦਾਨ ਦੀਆਂ ਕਮ ਅਜ਼ ਕਮ 7 ਨਸਲਾਂ। ਚਾਚਾ ਇਸ ਸ਼ੇਰ ਦੇ ਬਦਲੇ ਵਿੱਚ ਸਜਦੇ ਵਿੱਚੋਂ ਇੱਕ ਸੈਕਿੰਡ ਵਾਸਤੇ ਵੀ ਸਰ ਨਾ ਚਾਹਵਨ ਅਤੇ ਉਸ ਜ਼ਾਤ ਦਾ ਸ਼ੁਕਰੀਆ ਹੀ ਅਦਾ ਨਹੀਂ ਪਿਆ ਹੁੰਦਾ ਸਾਡੇ ਕੋਲੋਂ। ਖੁਦਾ ਦੀ ਕਸਮ ਮੁਲਤਾਨ ਵਾਲਿਓ, ਮੈਂ ਆਪਣੀ ਗੱਲ ਪਿਆ ਕਰੀਨਾ, ਇਹ ਪਹਿਲੀ ਦਫ਼ਾ ਜਦੋਂ ਸ਼ੇਰ ਤਿਆਰ ਹੋ ਕੇ ਮੇਰੀਆਂ ਨਜ਼ਰਾਂ 'ਚੋਂ ਗੁਜ਼ਰਿਆ ਹੀ ਨਾ, ਜੀਓ ਭਾਈ ਜਾਨ ਮੇਰੇ ਆ ਰੋਂਗਟੇ ਖੜੇ ਹੋ ਗਏ। ਹੁਣ ਦਰਾ ਸਰ ਚਾਹ ਕੇ ਪੂਰੀ ਤਵੱਜੋ ਦੇ ਨਾਲ ਇਹ ਸ਼ੇਰ ਸੁਣਨਾ, ਬਈ ਨਿਤ ਨਿਤ ਰੋਜ਼ ਰੋਜ਼ ਮਾਲਕ ਹੀ ਉਹ ਜਿਹੇ ਸ਼ੇਰ ਨਹੀਂ ਦੇ ਸਕਦਾ। ਲੱਖ ਲੱਖ ਉਸੇ ਇਹਸਾਨ ਉਸਤਾਦ ਦੇ ਜਿਸ ਮੇਰੇ ਘਰ ਨੂੰ ਚੁਣਿਆ ਇਹ ਸ਼ੇਰ ਲਿਖਵਾਇਆ ਸਾਡੇ ਤੋਂ। ਪੰਜ ਤਨ ਕੋ ਜਬ ਆਤੇ ਦੇਖਾ, ਮੁਬਾਹਲਾ ਮੁਬਾਹਲਾ ਮੁਬਾਹਲਾ, ਪੰਜ ਤਨ ਕੋ ਜਬ ਆਤੇ ਦੇਖਾ, ਕੌਮ ਸੇ ਯੇ ਨਸਰਾਨੀ, ਬੋਲਾ ਤੇ ਗੱਲ ਕਿਹੜੀ ਕੀਤੀ, ਐ ਲੋਗੋ ਨਿਗਾਹ ਤੁਮ ਆਪਣੀ ਹਟਾ ਲੋ, ਐ ਲੋਗੋ ਨਿਗਾਹ ਤੁਮ ਆਪਣੀ ਹਟਾ ਲੋ, ਸਭੀ ਇਹ ਤਰ੍ਹਾਂ ਸਰੋ ਕੋ ਝੁਕਾ ਲੋ, ਸਭੀ ਇਹ ਤਰ੍ਹਾਂ ਸਰੋ ਕੋ ਝੁਕਾ ਲੋ, ਨਬੂਵਤ ਇਮਾਮਤ ਕੇ ਪਹਿਰੇ ਮੇ ਅੱਲਾਹ ਕੀ ਗੈਰਤ ਚਲੀ ਆਈ ਸਹੀ। ਓ ਅੱਲਾਹ ਜੀ, ਇਹ ਤਾਂ ਸ਼ਾਮ ਭਾਈ ਆ ਸਲਾਮਤ ਰਹੇ, ਸੁਭਾਨ ਅੱਲਾਹ ਜੀ ਜੀ ਮਾਰ ਦੇ ਜ਼ਿੰਦਗੀਆਂ। ਨੌਕਰ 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 ਬਾਬਾ ਜੀ, ਨੌਕਰ ਨੌਕਰ ਭਾਈ ਜਾਨ, ਬਹੁਤ ਮਿਹਰਬਾਨੀ ਆ ਮੇਰੇ ਬਜ਼ੁਰਗੋ ਭਾਈ। ਅੱਲਾਹ ਅਕਬਰ, ਆਮ ਪੰਜ ਤਨ ਕੋ ਜਬ ਆਤੇ ਦੇਖਾ, ਆਕੋਮ ਸੇ ਨਸਰਾਨੀ, ਬੋਲਾ ਤੇ ਗੱਲ ਕਿਹੜੀ ਕੀਤੀ ਆਗਾ ਜੀ, ਐ ਲੋਗੋ ਨਿਗਾਹ ਤੁਮ ਆਪਣੀ ਹਟਾ ਲੋ, ਸਭੀ ਇਹ ਤਰ੍ਹਾਂ ਸਰੋ ਕੋ ਝੁਕਾ ਲੋ, ਸਭੀ ਇਹ ਤਰ੍ਹਾਂ ਸਰੋ ਕੋ ਝੁਕਾ ਲੋ, ਓ ਨਬੂਵਤ ਇਮਾਮਤ ਕੇ ਪਹਿਰੇ ਮੇ ਅੱਲਾਹ ਕੀ ਗੈਰਤ ਚਲੀ ਆਈ ਸਹੀ ਭਾਈ। ਸੁਭਾਨ ਅੱਲਾਹ, ਬਹੁਤ ਮਿਹਰਬਾਨੀ, ਬਿਸਮਿਲ੍ਲਾ ਜੀ ਬਹੁਤ। ਨਬੂਵਤ ਇਮਾਮਤ ਕੇ ਪਹਿਰੇ ਮੇ ਅੱਲਾਹ ਕੀ ਗੈਰਤ ਚਲੀ ਆਈ, ਬਹੁਤ ਮਿਹਰਬਾਨੀ ਬਾਜੀ ਹੋਏ ਜੀ, ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ। ਅੱਛਾ ਫਿਰ ਪੜ੍ਹ ਦੇਣਾ, ਆ ਪੰਜ ਤਨ ਕੋ ਜਬ ਆਤੇ ਦੇਖਾ, ਕੌਮ ਸੇ ਨਸਰਾਨੀ, ਬੋਲਾ ਤੇ ਗੱਲ ਕਿਹੜੀ ਕੀਤੀ, ਐ ਲੋਗੋ ਨਿਗਾਹ ਤੁਮ ਆਪਣੀ ਹਟਾ ਲੋ, ਸਭੀ ਇਹ ਤਰ੍ਹਾਂ ਓ ਨਬੂਵਤ ਇਮਾਮਤ ਕੇ ਪਹਿਰੇ ਮੇ ਅੱਲਾਹ ਕੀ ਗੈਰਤ ਚਲੀ ਆਈ ਸਹੀ। ਪਾੜੀਆਂ ਦੇ ਨਹੀਂ ਆਉਣ ਦੋ ਚਾਹੁੰਦਾ ਹਾਏ ਦਰੀ ਓਏ ਅੱਛਾ ਚਲ ਯੂੰ ਕਰ ਲੈਤੇ ਹੈਂ ਯੂੰ ਕਰ ਲੈਤੇ ਹੈਂ ਜੀ। ਬਾਈ ਜਾਨ ਇੱਕ ਹੁਕਮ ਕਰ ਰਹੇ ਨੇ ਕਿ ਮੁਬਾਹਲੇ ਵਾਲੇ ਸ਼ੇਰ ਦੇ ਨਾਲ ਅਗਰ ਅਗਲਾ ਕਸੀਦਾ ਮੁਬਾਹਲੇ ਵਾਲਾ ਪੜ੍ਹਿਆ ਜਾਵੇ
ਉਹ ਮੇਰਾ ਖਿਆਲ ਢੇਰ ਸਾਰੀਆਂ ਫਰਮਾਇਸ਼ਾਂ ਉੱਧਰ ਜਾ ਕੇ ਇੱਧਰ ਆ ਜਾਂਦੀਆਂ ਨੇ, ਉਹ ਕੋਈ ਨਹੀਂ ਏਡਾ ਮਸਤਾ ਜੀ। ਬਿਸਮਿਲ੍ਲਾਹਿ ਰਹਿਮਾਨ ਰਹੀਮ, ਫਕੁਲ ਤਾ ਆਲੋ ਨਾ ਦਊ ਅਬਣਾ ਨਾ ਵਾ ਬਣਾ ਕੋ ਵਾ ਨਿਸਾ ਨਾ ਵਾ ਨਿਸਾ ਕੋ ਵਾ ਅਨਫੋਸਾ ਨਾ ਵਾ ਅਨਫੋਸਾ ਕੋ ਸੁਮਨ ਅਬ ਤਹਿਲ ਫਨਾ ਜੱਲਾ ਨਾ ਤੱਲਾ ਹੈ ਅਲਲ ਕਾਦਬੀਨ ਮੈਦਾਨ ਮੁਬਾਹਲਾ। ਤਰਜਮਾ ਕਿਆ ਹਿੱਸਾ ਇੱਦਾਂ, ਮੇਰਾ ਹਬੀਬ ਇਨ ਸੇ ਕਹਿ ਦੋ ਹਮ ਆਪਣੇ ਬੇਟੇ ਲੈ ਕਰ ਆਤੇ ਹੈ, ਤੁਮ ਆਪਣੇ ਬੇਟੇ ਲੈ ਕਰ ਆਓ, ਹਮ ਆਪਣੀ ਮਸਤੂਰੇ ਲੈ ਕਰ ਆਤੇ ਹੈ, ਤੁਮ ਆਪਣੀ ਔਰਤੇ ਲੈ ਕਰ ਆਓ। ਭਾਈ ਅਗਲੀ ਗੱਲ ਬੜੀ ਮਜ਼ੇਦਾਰ ਹੈ, ਹਮ ਆਪਣੀ ਜਾਨੇ ਲੈ ਕਰ ਆਤੇ ਹੈ, ਤੁਮ ਆਪਣੀ ਜਾਨੇ ਲੈ ਕਰ ਆਓ। ਫਿਰ ਮੁਬਾਹਲਾ ਕਰਤੇ ਹੈ, ਕਿਵੇਂ ਝੂਠੋਂ ਪਰ ਅੱਲਾਹ ਕੀ ਲਾਣਤ ਕਰ। ਸਾਡੀ ਪੰਜਾਬੀ ਜ਼ਬਾਨ ਚਾਹ ਦਿਨ ਵੀ ਸੱਚਿਆਂ ਦਾ ਵਾਹ ਪੈ ਗਿਆ ਝੂਠਿਆਂ ਨਾਲ, ਮੈਦਾਨ ਏ ਮੁਬਾਹਲਾ 'ਚ ਉਸੀ ਸੱਚਿਆਂ ਦੀ ਜਿੱਤ ਅਤੇ ਕੋੜਿਆਂ 'ਤੇ ਉਸੀ ਅੱਲਾਹ ਦੀ ਲਾਣਤ। ਨਜ਼ਰ ਭਾਈ ਜਾਨ, ਜਿੱਤ ਐਸੀ ਚੀਜ਼ ਹੈ, ਤੁਸਾਂ ਨਾ ਮੈਂ ਕਾਇਨਾਤ 'ਚ ਕੋਈ ਐਸਾ ਬੰਦਾ ਨਾ ਡਿਠਾ ਹੋ ਸੀ ਜਿਸ ਨੂੰ ਇਹ ਜਿੱਤ ਪਿਆਰੀ ਨਹੀਂ। ਜਿੱਤ ਦੁਨੀਆਂ ਦੇ ਹਰ ਬੰਦੇ ਨੂੰ ਪਿਆਰੀ, ਉਹ ਰਸੂਲ ਨੂੰ ਆਪਣੇ ਨਾਲ ਮੈਦਾਨ ਏ ਮੁਬਾਹਲਾ ਵਿੱਚ ਲੈ ਕੇ ਜਾਵਣ ਵਾਸਤੇ ਸਹੀ ਖਾਲਸ ਸੱਚਿਆਂ ਦੀ ਜ਼ਰੂਰਤ ਹੈ। ਪੂਰੇ ਮਦੀਨੇ ਵਿੱਚੋਂ ਸਹੀ ਸੱਚੇ ਲੱਭਣ ਵਾਸਤੇ ਰਸੂਲ ਨੂੰ ਪੂਰਾ ਮਦੀਨਾ ਛੋੜ ਕੇ ਆ ਕੇ ਆਪਣੀ ਸੱਚੀ ਧੀ ਦਾ ਦਰਵਾਜ਼ਾ ਖੜਕਾਉਣਾ ਪਿਆ। ਜਿਉ ਮੁਲਤਾਨ ਵਾਲੇ, ਜਿਉ ਮੁਲਤਾਨ ਵਾਲੇ, ਤੁਰ ਪਏ ਪੈਂਤਰ ਪਾਕ। ਪੈਂਤਰ ਤਾਂ ਮੈਦਾਨ ਏ ਮੁਬਾਹਲਾ ਦੀ ਤਰਫ ਚੱਲ ਕੇ ਆਉਣਾ, ਕਸੀਦੇ ਦੀ ਸ਼ਕਲ ਜਰਜ਼ ਕਰ ਰਹੇ ਹਾਂ, ਹੁਕਮ ਦੀ ਤਾਮੀਲ ਹੋ ਜਾਸੀ। ਹੈ ਪਾਉ ਚੁੰਮਤੇ ਜਾ ਕਰ ਸਿਤਾਰੇ ਕਹਿ ਕਸ਼ਾ ਵਾਲੇ, ਵਾੜੀਆਂ ਜ਼ਿੰਦਗੀਆਂ ਆਉਣ, ਬਹੁਤ ਮਿਹਰਬਾਨੀ ਆ। ਬੇਫਰਦੇਸਾਨੀ ਪੜ੍ਹਨਾ ਔਰ ਅਲੀ ਵਾਲਿਆਂ ਨੂੰ ਬੇਸਾਖਤ ਅਲੀ ਲੈ ਕਰਨ ਦੀ ਦਾਵਤ ਦੇਵਣੀ। ਸਰ ਚਾਣਾ ਤੇ ਕਾਇਨਾਤ ਦੇ ਮੁੱਲ ਦਾ ਫਰਦੇਸਾਨੀ ਸੁਣਾਵਾ। ਹੈ ਪਾਉਂ ਚੂਮ ਤੇ ਆ ਕਰ ਸਿਤਾਰੇ ਕਹਿ ਕਸ਼ਾ ਵਾਲੇ, ਹੈ ਪਾਉਂ ਚੂਮ ਤੇ ਆ ਕਰ ਸਿਤਾਰੇ ਕਹਿ ਕਸ਼ਾ ਵਾਲੇ, ਹੈ ਪਾਉਂ ਚੂਮ ਤੇ ਆ ਕਰ, ਹੈ ਪਾਉਂ ਕਰ ਚਲ ਰਹੇ ਹੈ ਆਸਮਾਂ ਵਾਲੇ। ਬਾੜੀ ਜ਼ਿੰਦਗੀ ਹੋਏ, ਚੀਨ ਦੇ ਵਾਸਤੇ ਰਹੋ, ਮੁਲਤਾਨ ਆ ਲਿਓ ਜੀ। ਬਿਸਮਿਲ੍ਲਾ ਬਾਬਾ, ਹੈ ਪਾਉਂ ਚੁੰਮਤੇ ਆ ਕਰ ਸਿਤਾਰੇ ਕਹਿ ਕਸ਼ਾਂ ਵਾਲੇ। ਬਈ ਕਿਵੇਂ ਨਾ ਚੁੰਮਣ, ਜ਼ਮੀਂ ਪਰ ਆਜ ਮਿਲ ਕਰ ਚੱਲ ਰਹੇ ਹੈ ਆਸਮਾਂ ਵਾਲੇ। ਪੈਂਤਰ ਪਾਕ ਤੁਰਦੇ ਆ ਰਹੇ ਨੇ, ਕਦਮ ਰੱਖਦੇ ਨੇ, ਚੇਂਦੇ ਨੇ, ਅੱਗੇ ਵੱਧਦੇ ਨੇ, ਤੁਰਦੇ ਨੇ। ਇਹਨਾਂ ਈਸਾਈਆਂ ਪਾਦਰੀਆਂ ਜਿਹਨਾਂ ਵਾਸਤੇ ਅੱਲਾ ਲਫ਼ਜ਼ ਤੁਮ ਇਸਤੇਮਾਲ ਕੀਤਾ, ਇਹਨਾਂ ਜਿਹੜਾ ਪਾਦਰੀ ਆਪਣਾ ਸਰਦਾਰ ਵਡਕਾ ਰਾਹਬਰ ਬਣਾ ਕੇ ਆਪਣੀ ਕੌਮ ਦੇ ਅੱਗੇ ਖੜਾ ਕੀਤਾ, ਇਸ ਪੰਜਾਂ ਨੂੰ ਆਉਂਦਿਆਂ ਡਿੱਠਾ ਅੱਲਾਹੁ ਅਕਬਰ। ਬੜੇ ਗੌਰ ਦੇ ਨਾਲ ਪੰਜਾਂ ਨੂੰ ਆਉਂਦਿਆਂ ਵੇਦਾ ਰਿਹਾ, ਕਾਫੀ ਦੇਰ ਗੌਰ ਦੇ ਨਾਲ ਵੇਖਣ ਦੇ ਬਾਅਦ ਯਕਦਮ ਪਾਦਰੀ ਨੇ ਮੁੜ ਕੇ ਆਪਣੀ ਕੌਮ ਨੂੰ ਡਿੱਠਾ, ਫਿਰ ਪੰਜਾਂ ਦੇ ਪਾਸੇ ਡੇਕ ਕੇ ਬੇਸਾਖ ਦਾ ਇਸ਼ਾਰਾ ਕਰਕੇ ਆਦਾ, ਇਨਸੇ ਜੀਤ ਨਾ ਪਾਏਗੇ ਹਮ। ਜਾਗਦੇ ਹੋ, ਜਾਗਦੇ ਹੋ, ਜਾਗਦੇ ਹੋ ਮੁਲਤਾਨ ਵਾਲਿਓ, ਇਨਸੇ ਜੀਤ ਨਾ ਪਾਏਗੇ ਹਮ, ਬਲਕਿ ਜਦਿਆ ਦੇ ਕਰ ਜਾਏ। ਕੌਮ ਹੈਰਾਨ ਹੋਈ, ਪਾਦਰੀ ਜੀ ਖੈਰੇ, ਅਸੀਂ ਆਪਣਾ ਸਰਦਾਰ ਵੜਕਾ ਰਾਹਬਰ ਬਣਾ ਕੇ ਜਨਾਬ ਨੂੰ ਪੂਰੀ ਕੌਮ ਦੇ ਅੱਗੇ ਖੜਾ ਕੀਤਾ ਹੈ, ਉਹ ਜੇ ਪਹੁੰਚੇ ਨਹੀਂ, ਬਹਿਸ ਮੁਬਾਸਾ ਨਹੀਂ, ਮੁਬਾਲਾ ਸ਼ੁਰੂ ਨਹੀਂ ਹੋਇਆ, ਪਾਦਰੀ ਜੀ ਹੁਣੇ ਸਾਡੀ ਕੰਡ ਲਵਾਓ। ਅੱਜ ਜੋ ਕੁਝ ਪਿਆ ਦਿਓ ਆਪਣੀ ਆਪਣੀ ਅਕਲ ਦੇ ਮੁਤਾਬਕ ਠੀਕ ਪਿਆ ਦਿਓ, ਲੇਕਿਨ ਜਰਾ ਮੇਰੇ ਵਾਲੀ ਨਜ਼ਰ ਆਪਣੇ ਆਪ ਵਿੱਚ ਪੈਦਾ ਕਰੋ ਅਤੇ ਗੌਰ ਨਾਲ ਵੇਖੋ, ਜਿਵੇਂ ਜਿਵੇਂ ਪੰਜੇ ਨੇੜੇ ਪਏ ਹੁੰਦੇ ਨੇ ਗੌਰ ਨਾਲ ਵੇਖੋ ਹੁੰਦਾ ਕਿਆ ਕਿਆ ਪਿਆ ਏ। ਮਦੀਨੇ ਕੀ ਜ਼ਮੀਨ ਕੇ ਹਯਾ ਸੇ ਸਿਮਟ ਜਾਤੀ ਹੈ,
سبحان اللہ ملتان علیو جیو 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 ہاتھ جا کر کنارا وے ہائے دری جوانیاں نصیب ہون جی آغا سجاد جیو آدریا دائن سے جیت نہ پائیں گے ہم جد یاد کر جائیں گے ہم ادا غور نال ویکھو جویں جویں پنجے نیڑے پہ ہوندے نے ہوندا کیا کیا پیا اے مدینے کی زمین کے حیا سے سمٹ جاتی ہے مدینے کی زمین کے حیا سے سمٹ جاتی ہے قدم رکھتے ہیں جس جانی سے جنت بچھتی جاتی ہے صدقے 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 پاڑیاں دے دیاں ہون آج سلامت رہنے بھائی جان بہت مہربانی بھائی جان تو آڑیاں دن گیا ون ستارے کہکشاں والے زمین پر آج مل کر چل رہے ہیں آسماں والے آدھے غور نال ویکھو جویں جویں پنجے نیڑے پہ ہوندے نے ہوندا کیا کیا پیا اے مدینے کی زمین کے حیا سے سمٹ جاتی ہے قدم رکھتے ہیں جس جانی چ جنت بچھتی جاتی ہے ذرا دیکھو نہیں سارے یہ پاؤں کے نشان والے اچھا جی مہربانی جناب آدریا دائن سے جیت نہ پائیں گے ہم جد یاد کر جائیں گے ہم آدھا گور نہ لوے کھوجے میں جمیں پنجے نیڑے پہ ہوندے نے ہوندا کیا کیا پہ آئے مدینے کی زمین کے حیا سے سمٹ جاتی ہے قدم رکھتے ہیں جس جانی چے جنت بچھتی جاتی ہے ذرا دیکھو نہیں سارے یہ پاؤں کے نشان والے اون ناوے نارا مل کے پیر علی شان ذرا دیکھو نہیں سارے یہ پاؤں کے ذرا دیکھو نہیں سارے یہ پاؤں کے نشان والے پندر پاک ٹر دے آ رہے ملتان والے پادری بڑے غور نال پیا ویکھدا اے جڑے جڑے موجودات پادری دی نظر وچوں گزرے آگا جی پنجاں دا معیار رشتے دین وچ قائم ہوندا گیا جڑے ویلے کافی حد تک پنجاں دا معیار دین وچ قائم ہویا پادری نے جلدی نال مڑ کے اپنی قوم نو ڈٹھا پھر پنجاں نو ڈٹھا پھر گردن چکائی اپنے گرے بانی جھانکیا اپنے آپ پرکھیا میں کیا ہاں اپنی قوم نو پرکھیا کتنے پانی چے جڑے ویلے اپنی سمجھ آ گئی پھر پنجاں نو ڈٹھا ان کے اپنے وزن کو تولا ساتھیوں سے یہ پادری بولا ملتان والے کیڑی گل غزل میں ایک جھوٹے کو تھی کہ اللہ نے لعنت دی اینا ہتھاں دی خیر ہوئے اینا ہتھاں دی خور ہوئے جڑے خیرات لیون واسطے بلند ہوئے بھائی ان کے آپ نے وزن کو تولا ساتھیوں سے یہ پادری بولا تے کیڑی گل کیتی غزل میں ایک جھوٹے کو تھی کہ اللہ نے لعنت دی ہے اب تک در بدر آخر ٹھکانا آگ دوزخ کی ہمارا ہوگا کیا پانچوں ہے اللہ کی زبان والے صدقے ہو جیو بھائی جیو اشفاق بھائی جان بہت مہربانی مدد بہت مہربانی بابا تواریاں دن گیا ہوں جوانیاں نصیب ہونے اس طرح چضافے ہونے پانچ یا سات منٹ زیادہ ہے ان میرے کول
ਬਰਾਮਦਗੀ ਜਿਹੜੀ ਵੀ ਹੈ ਮੇਰੇ ਬਾਅਦ ਭਾਈ ਸਾਹਿਬ ਕਰਵੇ ਸਨ, ਤਾਂ ਮੈਂ ਕੋਸ਼ਿਸ਼ ਕਰਾਂਗਾ ਵੀ ਜਿਹੜੇ ਮਦਮੋਹ ਨੇ ਲੋਕ ਪੜ੍ਹ ਲੈਣ ਮੈਂ ਦੁਬਾਰਾ ਆ ਕੇ, ਕਿਉਂਕਿ ਅਗਰ ਮੈਂ ਅਖੀਰ 'ਤੇ ਹੋਵਾਂ ਫਿਰ ਇਹਨਾਂ ਦਾ ਹੱਕ ਹੀ ਮੇਰੇ ਵਾਸਤੇ ਬਚਾਵਣ, ਕਿਉਂਕਿ ਹੁਣ ਇਹ ਅਖੀਰ 'ਤੇ ਹਨ ਤਾਂ ਮੇਰਾ ਹੱਕ ਹੈ ਜੋ ਮੈਂ ਇਹਨਾਂ ਵਾਸਤੇ ਬਚਾਵਾਂ। ਚਲੋ ਮੈਂ ਕੋਸ਼ਿਸ਼ ਕਰੇ ਨਾ ਵੀ ਉਹਨਾਂ ਮਦਮੋਹਾਂ ਨੂੰ ਮੈਂ ਜਨਾਬ ਦੇ ਸਾਹਮਣੇ ਪੇਸ਼ ਕਰਾਂ ਵੀ ਇਹਨਾਂ ਨੂੰ ਦਿੱਕਤ ਨਾ ਹੋਵੇ। ਅੱਜ ਮਦਮੋਹ ਸੁਣੋ, ਮੈਂ ਮਸਤੂਰ ਦਾ ਜ਼ਿਕਰ ਕਰਾਂ, ਬਿਸਮਿਲਾ ਬਿਸਮਿਲਾ ਬਿਸਮਿਲਾ, ਇਸ ਆਏ ਦਾ ਇੰਤਜ਼ਾਰ ਹਾਈ ਜਿਹੜੀ ਢੇਰ ਸਾਰੇ ਬੰਦਿਆਂ ਦੇ ਮੂੰਹ ਵਿੱਚੋਂ ਨਿਕਲੇ। ਮੈਂ ਮਸਤੂਰ ਦਾ ਜ਼ਿਕਰ ਕਰਾਂ, ਕਿਹੜੀ ਮਸਤੂਰ, ਜੇ ਕੋ ਖਾ ਗਿਆ ਹਿਜਰ ਦੇਰਾ ਦਾ ਜੈ ਵੀਰ ਦੇ ਪੈਰੇ ਕੱਜ ਕੱਜ ਕੇ ਘੱਟ ਵਕਤ ਖਿਧਾ ਦੁਨੀਆ ਦਾ ਜੈ ਵੀਰ ਦੇ ਪੈਰੇ ਕੱਜ ਕੱਜ ਕੇ ਘੱਟ ਵਕਤ ਖਿਧਾ ਦੁਨੀਆ ਦਮ ਨਿਕਲ ਗਿਆ ਸੁਗਰਾ ਦਾ। ਬਿਸਮਿਲਾ ਬਿਸਮਿਲਾ ਬਿਸਮਿਲਾ, ਜੇ ਕੋ ਕਫਨ ਸਜਾਦ ਪੁਆਇਆ ਹਾ ਕਲ ਸੋਮ ਦੀ ਪਾ ਕਰਦਾ ਮਾਤਮ ਦਾ ਜਾਇਦ ਨਾ ਤੁਹਾਡੇ ਮਾਤਾ ਵਿੱਚ ਸਦਕੇ ਆਉਣਾ ਮਾਤਮ ਕਰਨ ਵਾਲੇ। ਵਾਹ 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 ਜੀ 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 ਕੁਰਬਾਨ ਹੋਵਾਂ ਸ਼ਾਮ ਦੇ ਮੁਸਾਫ ਜੀ ਕਰਾਂ ਜੀ ਕੁਰੇਸ਼ੀ ਸਾਹਿਬ ਮੈਂ ਲੱਖ ਵਾਰ ਆਖਾਂ ਕੋ ਥੱਕਦਾ ਪਿਆ। ਮੈਂ ਮਸਤੂਰ ਦਾ ਜ਼ਿਕਰ ਕਰਾਂ ਤੇ ਜੇ ਕੋ ਖਾ ਗਿਆ ਹਿਜਰ ਬਿਰਾ ਦਾ ਜੈ ਵੀਰ ਦੇ ਪੈਰੇ ਕੱਜ ਕੱਜ ਕੇ ਘੱਟ ਵਕਤ ਖਿਦਾ ਦੁਨੀਆ ਦਮ ਨਿਕਲ ਗਿਆ ਸੁਗਰਾ ਦਾ ਜੇ ਕੋ ਕਫਨ ਸਜਾਦ ਪੁਆਇਆ ਹਾ ਕਲ ਸੋਮ ਦੀ ਪਾ ਕਰਦਾ ਬਿਸਮਿਲਾ ਬਿਸਮਿਲਾ। ਚੰਦ ਮਿੰਟ ਮੈਂ ਬੇਬੀ ਦਾ ਮਸਾਇਬ ਪੜ੍ਹ ਲੈ। ਰੋਣ ਵਾਲਿਓ ਜਨਾਬ ਸੁਗਰਾ, ਆਪਣੇ ਸਜਣਾ ਦੇ ਰਾਗ ਜਾਵਣ ਦੇ ਬਾਅਦ ਹਰ ਵੇਲੇ ਰੋਵੇ, ਇਤਨਾ ਰੋਵੇ ਆ ਦਿਨ ਤੋਂ ਰਾਤ ਹੋ ਜਾਵੇ ਆ ਰਾਤ ਤੋਂ ਡੀ ਹੋ ਜਾਵੇ, ਨਾ ਰਾਤਾਂ ਨੂੰ ਚੁੱਪ ਕਰਿਆ ਨਾ ਦਿਨ ਨੂੰ ਆਰਾਮ ਕਰਿਆ, ਹਰ ਵੇਲੇ ਸਜਣਾ ਦੇ ਹਿਜਰ ਵਿੱਚ ਰੋਵੇ। ਜਿਹੜੇ ਵੇਲੇ ਸਜਣਾ ਦੀ ਯਾਦ ਜ਼ਿਆਦਾ ਤੰਗ ਕਰੇ ਉਸ ਵੇਲੇ ਬੀਬੀ ਰਾਗ ਦੇ ਪਾਸੇ ਮੂੰਹ ਕਰੇ ਕਿ ਕਿਹੜੀ ਗੱਲ ਕਰੇ, ਆਦਾ ਪਿਆ ਨਾ ਰਾਤ ਖੁੱਟੇ ਨਾ ਪੋਹ ਫੁੱਟੇ ਉਤੋਂ ਹੋਏ ਹਾ ਵਕਤ ਸਹਾਰੇ ਦਾ ਭਈਆ ਦਾ ਪਵੇ ਹੋਆ ਸੁਗਰਾ ਕੋ ਬੇਦਾਰ ਥੀ ਬਨ ਅਸਗਰ। ਜੀ ਬੀਬੀ ਮਾਤਮ ਕਬੂਲ ਕਰੇ ਜਿਲਾ ਮਾਤਮ ਕਰਨਾ। ਬੀਬੀ ਆਖਿਆ ਵੇ ਵੀਰਨ ਲੋਰੀ ਦੇਵਾ ਪਿਆ ਹੋਂਦਾ ਏ ਵਕਤ ਫਜਰ ਦਾ ਸਾਂਗਾ ਨਾਲ ਫੈਨੀ ਦੇ ਹੋ ਸੀ ਤੈ ਪਤਾ ਵੀ ਵਸਾਰਿਆ ਘਰ ਦਾ। ਖੈਰ ਵੀ ਖੈਰ ਰੋਵੰਦੇ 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 ਰੋ ਜੀ ਕਰਾ ਜੀ ਹੋ ਮੌਲਾ ਤੁਹਾਡੀਆਂ ਦੀਆਂ ਬਹਿਣਾਂ ਦੇ ਪਰਦੇ ਸਲਾਮਤ ਰੱਖ ਜੀ ਕਰਾ
ਨਾ ਰਾਤ ਸਮਿਆ ਨਾ ਦਿਨ ਨੂੰ ਆਰਾਮ ਕਰਿਆ। ਜਿਹੜੇ ਵੇਲੇ ਯਾਦ ਦਾ ਤਨ ਕਰਿਆ ਇਰਾਕ ਦੇ ਪਾਸੇ ਮੂੰਹ ਕਰਕੇ ਬੀਬੀ ਆਖਿਆ ਨਾ ਰਾਤ ਖੁੱਟੇ ਨਾ ਪੋਹ ਫੁੱਟੇ ਉਤੋਂ ਹੋਵੇ ਹਾ ਵਕਤ ਸਹਾਰ ਦਾ ਉਹ ਬਈਆ ਦਾ ਪਵੇ ਹਾ ਸੁਗਰਾ ਕੋ ਬੇਦਾਰ ਥੀ ਬਨ ਅਸਗਰ ਇਰਾਕ ਦੇ ਪਾਸੇ ਮੂੰਹ ਕਰਿਆ ਤੇ ਕਿਹੜੀ ਗੱਲ ਕਰਿਆ ਰੋ ਰੋ ਕੇ ਆਖਿਆ ਵੇ ਵੀਰਨ ਲੋਰੀ ਦੇਵਾ ਪਿਆ ਹੋਂਦਾ ਵਕਤ ਫਜਰ ਦਾ ਤੁਹਾਡਾ ਸਾਂਗਾ ਨਾਲ ਬਹਿਨੀ ਦੇ ਹੋ ਸੀ ਤੈ ਪਤਾ ਵੀ ਵਸਾਰਿਆ ਘਰ ਦਾ ਆ ਮੇਰੀ ਸ਼ਾਮ ਦੇ ਮੁਸਾਫਰ ਹੁਸੈਨ ਮੁਲਤਾਨ ਵਾਲਿਆਂ ਦਾ ਮਾਤਮ ਆਪਣੇ ਬਾਗ ਦਰਬਾਰ ਵਿੱਚ ਕਬੂਲ ਫਰਮਾ ਸਦਕੇ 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 ਬਾਬਾ ਸਦਕੇ ਦੋ ਚਾਰ ਮੈਨ ਹੋਰ ਕਰ ਜਾਵਾਂ ਬੀਬੀ ਇੱਕ ਡਿੰਬੀ ਵੀ ਉੱਠੀਏ ਤਹੱਜਤ ਦਾ ਵਕਤ ਆਈ ਬੀਬੀ ਨੇ ਉੱਠ ਕੇ ਵਧੂ ਕੀਤਾ ਵਧੂ ਕਰਕੇ ਮੁਸੱਲੇ ਤੇ ਆਈ ਨਮਾਜ਼ ਦੇ ਤਹੱਜਦ ਅਦਾ ਕੀਤੀ ਏ ਫਜਰ ਦਾ ਵਕਤ ਹੋਇਆ ਬੀਬੀ ਫਜਰ ਅਦਾ ਕੀਤੀ ਫਜਰ ਅਦਾ ਕਰਨ ਦੇ ਬਾਅਦ ਬੀਬੀ ਨੇ ਕੁਰਾਨ ਚਾਹਿਆ ਮੁਸੱਲੇ ਤੇ ਬਹਿ ਕੇ ਕੁਰਾਨ ਦੀ ਤਿਲਾਵਤ ਕਰਨ ਲੱਗ ਪਈ ਉਹ ਮੁਲਤਾਨ ਵਾਲਿਓ ਕੁਰਾਨ ਦੀ ਤਲਾਵਤ ਕਰਿੰਦਿਆਂ ਕਰਿੰਦਿਆਂ ਅੱਲਾ ਜਾਣੇ ਬੀਬੀ ਨੂੰ ਕਿਹੜਾ ਵੇਲਾ ਯਾਦ ਆਇਆ ਰੋਂਦੀ ਪਈ ਏ ਬੀਬੀ ਦਾ ਮੱਥਾ ਜ਼ਮੀਨ ਤੇ ਵੰਜ ਲੱਗਾ ਏ ਧਾ ਮਾਰੀਏ ਤੇ ਰੋ ਕੇ ਆਦੀਏ ਹੁਣ ਤਾਂ ਆ ਵੰਜ ਅੰਮਾ ਦਾ ਜਾਇਆ ਉਤੋਂ ਬੋਲੀ ਬੋਲੀ ਪੱਖੀਆਂ ਸਾਰੀ ਰਾਤ ਖੁਦਾ ਦੀ ਵੀਰ ਤੇ ਕੋ ਸਾਡ ਮਰੇਂਦੀ ਥਕੀਆ ਰੋਵਨ ਦੇ ਯਾਰ ਜੀ ਬਿਸਮਿਲਾ ਜੀ ਬਿਸਮਿਲਾ ਬੀਬੀ ਆਦੀ ਹੁਣ ਤਾਂ ਵੰਜ ਅੰਮਾ ਦਾ ਜਾਇਆ ਉਤੋਂ ਬੋਲੀ ਬੋਲੀ ਪੱਖੀਆਂ ਸਾਰੀ ਰਾਤ ਖੁਦਾ ਦੀ ਵੀਰ ਤੇ ਗੁੱਸਾ ਮਰੇਂਦੀ ਥਕੀਆ ਬੀਬੀ ਆਦੀ ਏ ਰੱਜ ਨਾ ਡਿੱਠਾ ਤੇ ਗੂੰ ਅਤੇ ਮੈਂ ਉਜੜੀ ਦੀਆਂ ਅੱਖੀਆਂ ਜੈਡੀ ਦਾ ਵੀਰ ਨਵਤਨੋਂ ਟੁਰ ਆਏ ਤੁਹਾਡੇ ਮਿਲਣ ਦੀਆਂ ਤਾਂਗਾ ਆ ਮੇਰੀ ਸ਼ਾਮ ਵਾਲੀ ਮੁਸਾਫਰ ਹੁਸੈਨ ਤੇ ਮਾਤਮ ਕਬੂਲ ਫਰਮਾ ਮੈਂ ਭੈਣਾਂ ਦੇ ਪਰਦੇ ਕੁਰਬਾਨ ਕਰਾਂ ਅੱਛਾ ਵਕਤ ਖੁਦਾ ਦੀ ਕਸਮ ਕੋਈ ਨਹੀਂ ਮੁੱਕ ਗਿਆ ਮੇਰਾ ਵਕਤ ਇਹਨਾਂ ਹੰਝੂਆਂ ਨੂੰ ਛੋੜ ਕੇ ਜਾਵਣ ਤੇ ਦਿਲ ਵੀ ਕੋਈ ਨਹੀਂ ਪਿਆ ਕਰਦਾ ਜਿਹੜੇ ਵੇਲੇ ਉਦਾਸੀ ਹੱਦ ਟੱਪਿਆ ਹਮਸਾਇਆਂ ਦੇ ਘਰ ਲੱਗੀ ਜਾਵੇ ਆਪਣੇ ਸੰਦੀਆਂ ਬੱਚਿਆਂ ਨੂੰ ਆਖੇ ਆਪਣੇ ਵੀਰਾਂ ਨੂੰ ਚਾਲੋ ਤੇ ਆ ਕੇ ਮੇਰੇ ਵਿਹੜੇ ਵਿੱਚ ਖੇਡੋ ਹਾਏ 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 ਜੀ ਬਿਸਮਿਲਾ ਸਦਕੇ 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 ਬੱਚੀਆਂ ਆਪਣੇ ਵੀਰਾਂ ਨੂੰ ਚਾਹ ਕੇ ਸੁਗਰਾ ਦੇ ਵੇਲੇ ਵਿੱਚ ਆਵਣਾ ਬਾਬਾ ਜੀ ਜਿਹੜਾ ਸੁਗਰਾ ਦੇ ਵੇਲੇ ਵਿੱਚ ਵੀਰਾਵਾਂ ਨੂੰ ਚਾਹ ਕੇ ਆਵਣਾ ਸੁਗਰਾ ਇਹਨਾਂ ਦੇ ਵੀਰਾ ਇਹਨਾਂ ਕੋਲੋਂ ਖਸ ਲਵਿਆ ਆਏ ਆਏ ਜੀ ਬੀਬੀ ਮਾਤਮ ਕਬੂਲ ਕਰੇ ਮੇਰੇ ਵੀਰਾ ਦਾ ਜਿਹੜਾ ਬੜੀ ਦੇਰ ਤੋਂ ਮਾਤਮ ਪਿਆ ਕਰਿੰਦਾ ਹੈ ਹਾਂ ਮੈਂ ਭੈਣਾਂ ਦੇ ਪਰਦੇ ਕੁਰਬਾਨ ਕਰਾਂ ਇਹਨਾਂ ਦੇ ਵੀਰਾਂ ਨੂੰ ਚਾਵਿਆ ਖਿਡਾਵਿਆ ਖਿਲੌਣੇ ਪੇਸ਼ ਕਰੇ ਚੀਜ਼ਾਂ ਪੇਸ਼ ਕਰੇ ਅਗਰ ਬੱਚੇ ਰੋਵਣਾ ਇਹਨਾਂ ਨੂੰ ਵਧੀ ਮਨਾਵੇ ਜਿਹੜੇ ਵੇਲੇ ਸ਼ਾਮ ਹੋਵੇ ਆ
ਇਹ ਭੇੜਾ ਖੜਾ ਸੁਗਰਾ ਹੁਣ ਸਾਡੇ ਵੀਰ ਸਾਨੂੰ ਬੁਲਾਵੇ, ਸੁਗਰਾ ਉਹਨਾਂ ਦੇ ਵੀਰ ਉਹਨਾਂ ਨੂੰ ਵਾਪਸ ਨਾ ਬੁਲਾਵੇ। ਬੱਚੀਆਂ ਵੀ ਰੋਣ, ਸੁਗਰਾ ਵੀ ਰੋਵੇ, ਬੱਚੀਆਂ ਰੋਂਦੀਆਂ ਰੋਂਦੀਆਂ ਆਪਣੇ ਘਰਾਂ ਵਿੱਚ ਆਵਣਾ, ਮਾਵਾਂ ਦੀ ਨਜ਼ਰ ਪਵਿਆ ਪੁੱਛਣਾ, ਸੁਗਰਾ ਦੇ ਘਰ ਖੇਡਣ ਗਈਆਂ ਉਹ ਤੇ ਰੋਂਦੀਆਂ ਹੋਈਆਂ ਵਾਪਸ ਪਈਆਂ ਹੁੰਦੀਆਂ, ਬੱਚੀਆਂ ਮਾਂ ਦੇ ਚਿਹਰੇ ਦੇ ਪਾਸੇ ਡੇ ਕੇ ਆਖਣਾ, ਅਸਾਂ ਵੱਲ ਨਾ ਵੈਸੂ ਘਰ ਸੁਗਰਾ ਦੇ, ਸਾਨੂੰ ਖੇਡਣ ਮੂਲ ਨਾ ਦੇਂਦੀ ਬੈਚਾ ਕੇ ਸਾਡੇ ਵੀਰਾਂ ਕੋ ਵਧੀ, ਹਾਏ ਹਾਏ ਵੀਰ ਕਰੇ ਮਾਦਾਮ ਮਾਦਾਮ। ਬੱਚੀਆਂ ਦੀਆਂ ਨੇ ਅੱਲਾ ਜਾਣੇ ਕੌਣ ਹੈ ਅਸਗਰ, ਜੈ ਗੁਰੋ ਰੋ ਸੱਟ ਮਰੇ ਪਹਿਲਾ ਗੱਲ ਚੋਲਾ ਅਸਗਰ ਦਾਰ ਵੱਲ ਵੱਲ ਬੋਸੇ ਜੀ ਬਿਸਮਿਲਾ ਜੀ ਜੀ। ਆ ਮੌਲਾ ਤੁਹਾਡੀਆਂ ਦੀਆਂ ਭੈਣਾਂ ਦੇ ਪਰਦੇ ਸਲਾਮਤ ਰੱਖੇ, ਕਿਹੜੀ ਸੋਹਣੀ ਮੁਕਾਨ ਤੇ ਦਿੰਦੇ ਹੋ ਜ਼ਹਰਾ ਬੀਬੀ ਨੂੰ। ਅੱਛਾ ਜਿਵੇਂ ਦਿਲੇ ਤਾਂ ਇੱਕ ਦੋ ਵੈਨ ਹੋਰ ਕਰਨਾ ਜੀ ਬਾਬਾ ਜੀ ਜੀ। ਅੱਛਾ ਜਿਹੜੇ ਵੇਲੇ ਬੱਚੀਆਂ ਰੋਂਦੀਆਂ ਹੋਈਆਂ ਆਪਣੇ ਘਰ ਵੱਲਣਾ, ਮਾਵਾਂ ਦੀ ਨਜ਼ਰ ਪਵੇ ਆ ਤੇ ਪੁੱਛਣਾ, ਸੁਗਰਾ ਦੇ ਘਰ ਖੇਡਣ ਗਈਆਂ ਹੋ ਰੋਂਦੀਆਂ ਹੋਈਆਂ ਕਿਉਂ ਪਈਆਂ ਵੱਲਦੀਆਂ ਹੋ, ਰੋ ਕੇ ਮਾਵਾਂ ਦੇ ਪਾਸ ਡੇ ਕੇ ਆਖਣਾ, ਅਸਾਂ ਵੱਲ ਨਾ ਵੈਸੂ ਘਰ ਸੁਗਰਾ ਦੇ, ਸਾਨੂੰ ਖੇਡਣ ਮੂਲ ਨਾ ਦੇਂਦੀ ਬੈਚਾ ਕੇ ਸਾਡੇ ਵੀਰਾਂ ਕੋ ਵਧੀ, ਹਾਏ ਹਾਏ ਵੀਰ ਕਰੇ। ਬੀਬੀ ਬਾਬਾ ਜੀ ਦਾ ਮਾਤਮ ਕਬੂਲ ਕਰੇ। ਰੋ ਕੇ ਆਦੀਆਂ ਨੇ ਅੱਲਾ ਜਾਣੇ ਕੌਣ ਹੈ ਅਸਗਰ, ਜੈ ਗੁਰੋ ਰੋ ਸੱਟ ਮਰੇ ਦੀ ਪਹਿਲਾ ਗੱਲ ਚੋਲਾ ਅਸਗਰ ਦਾਰ ਵੱਲ ਵੱਲ ਬੋਸੇ ਦੇਂਦੇ। ਬਿਸਮਿਲਾ ਕਰਾਂ ਬਿਸਮਿਲਾ ਕਰਾਂ। ਅਗਲਾ ਵੈਣ ਹੋਵੇ ਪਤਾ ਨਹੀਂ ਮੈਂ ਕਿਵੇਂ ਪੜਸਾਂ, ਦੁੱਖ ਪੜਦਾ ਪਿਆ ਬੀਬੀ ਸੁਗਰਾ। ਉਹ ਸ਼ੀਆ ਸੁਣੀਆ ਮੁਲਤਾਨ ਵਾਲੇ, ਉਹ ਹਰ ਰੋਜ਼ ਨਾਨੇ ਦੀ ਮਜ਼ਾਰ ਤੇ ਜਾਵੇ, ਨਾਨੇ ਨੂੰ ਜਾ ਕੇ ਆਪਣੇ ਦੁੱਖੜੇ ਸੁਣਾਵੇ, ਹਿਕੜੀ ਮੁਹੰਮਦ ਦੀ ਕਬਰ ਨੂੰ ਗਲ ਦੇ ਨਾਲ ਲਾ ਕੇ ਦੁੱਖ ਸੁਣਾ ਕੇ ਆਦੀਏ, ਨਾਨਾ ਮੈਂ ਡਾਡੀ ਰੁੱਲ ਗਈ ਆ। ਓ ਨਾਨਾ ਤੈਨੂੰ ਕਿਹੜਾ ਹਾਲ ਸੁਣਾਵਾ, ਉਹ ਜਿਹੜੀਆਂ ਮਾਵਾਂ ਜਿਨ੍ਹਾਂ ਦੇ ਘਰ ਬਾਲ ਜੰਮਣਾ, ਉਹ ਆ ਕੇ ਮੇਰੀ ਮਾਂ ਦੀ ਝੋਲੀ ਦੀ ਜ਼ਿਆਰਤ ਕਰਨ, ਤਾਂ ਕਿ ਅਲੀ ਅਕਬਰ ਦਾ ਸਦਕਾ ਇਸ ਝੋਲੀ ਦਾ ਸਦਕਾ, ਇਹਨਾਂ ਦੇ ਫਿਰਾ ਵੀ ਅਲੀ ਅਕਬਰ ਜੇ ਸੋਹਣੇ ਤੇ ਜਵਾਨ ਹੋਵਣ। ਨਾਨਾ ਮੈਂ ਐਡੀ ਰੁੱਲ ਗਈਆਂ, ਅੱਜ ਉਹ ਔਰਤਾਂ ਜਡਾ ਮੈਂ ਕੋਲੋਂ ਗੁਜ਼ਰਦੀਆਂ, ਆਪਣੀਆਂ ਬਾਲਾਂ ਨੂੰ ਇਕੱਠੀਆਂ ਕਰਕੇ ਮੇਰੇ ਪਾਸੇ ਇਸ਼ਾਰਾ ਕਰਕੇ ਆਦੀਆਂ ਨੇ ਖਿਆਲ ਰੱਖਿਆ ਏ ਵੀਰਾਂ ਦੇ, ਨਾ ਪਛਾਵਾ ਪਵੇ ਸੁਗਰਾਦਾਮ। ਹੱਥ ਮਾਰ ਕੇ ਆਖੋ ਹਾਏ ਗਰੀਬੀ, ਹੱਥ ਮਾਰ ਕੇ ਆਖੋ ਹਾਏ ਸੁਗਰਾ। ਨਾਨਾ ਉਹਨਾਂ ਔਰਤਾਂ ਦੇ ਕੋਲੋਂ ਮੈਂ ਗੁਜ਼ਰਦੀਆਂ, ਸਾਰਿਆਂ ਬਾਲਾਂ ਨੂੰ ਇਕੱਠਿਆਂ ਕਰਕੇ ਮੇਰੇ ਪਾਸੇ ਇਸ਼ਾਰਾ ਕਰਕੇ ਆਦੀਆਂ ਨੇ ਖਿਆਲ ਰੱਖਿਆ ਏ ਵੀਰਾਂ ਦੇ, ਨਾ ਪਛਾਵਾ ਪਵੇ ਸੁਗਰਾਦਾ। ਈ ਵੀਰਾ ਮੋਈ ਤੋਂ ਬਚ ਕੇ ਲੰਘਣਾ, ਮਤਾ ਛਲ ਬਹੁ ਹੱਥ ਕਦਾ ਜਿਹੜੀ ਹੋ ਗਈ। ਇੱਕ ਅੱਧਾ ਵੈਨ ਇੱਕ ਅੱਧਾ ਵੈਨ ਹੋ ਡਾਵੀ ਦਾ ਡੀ ਏ ਜ਼ੋਹਰ ਦਾ ਵੇਲਾ ਏ,
ਉਸ ਜਗ੍ਹਾ ਤੇ ਆ ਕੇ ਮੋਰਾ ਕਿਵੇਂ ਪਈ ਤੜਪਦੀ ਹੈ ਜਿਵੇਂ ਮੱਛੀ ਤੜਪਦੀ ਹੈ, ਜਿੱਥੇ ਅਕਬਰ ਆਖਰੀ ਵੇਰ ਪੈਰਾਂ ਦਾ ਨਿਸ਼ਾਨ ਛੋੜ ਗਿਆ। ਉੱਚੇ ਉੱਚੇ ਵਹਿਣ ਕਰਕੇ ਫਿਰ ਆਉਂਦੀ ਹੈ ਜਨਾਬੇ ਉਮੇ ਸਲਮਾ ਦੀ ਨਜ਼ਰ ਪਈ, ਨੇੜੇ ਆ ਕੇ ਆਦੇ ਨੇ ਇਤਨਾ ਨਾ ਰੂ ਨਾਗਾ। ਨਾਨੀ ਦੇ ਪਾਸ ਡੇ ਕੇ ਆਦੀ ਹੈ, ਨਾਨੀ ਰੋਂਦੀ ਤਾਂ ਮੈਂ ਹਮੇਸ਼ਾ ਤੋਂ ਪਈਆਂ, ਜੜਾਂ ਦੇ ਮੇਰੇ ਵਾਰਸ ਟੁਰ ਗਏ। ਮਗਰ ਨਾਨੀ ਅੱਲਾ ਜਾਣੇ ਕਿਆ ਗੱਲ, ਅੱਜ ਸੁਗਰਾ ਦਾ ਦਿਲ ਫਟਦਾ ਪਿਆ। ਬੀਬੀ ਨੇ ਸੁਗਰਾ ਦਾ ਸਰ ਝੋਲੀ ਵਿੱਚ ਪਾਏ, ਤਪਦੀ ਹੋਈ ਪੇਸ਼ਾਨੀ ਤੇ ਬੋਸਾ ਦਿੱਤਾ ਹੈ। ਬੀਬੀ ਆਦੀ ਹੈ ਇਤਨਾ ਨਾ ਰੁਨਾ ਕਰ, ਰੋ ਕੇ ਆਦੀ ਹੈ ਨਾਨੀ ਕਿਵੇਂ ਨਾ ਰੋਵਾਂ, ਥੋੜੀ ਦੇਰ ਪਹਿਲੇ ਮੇਰੀ ਅੱਖ ਲੱਗੀ ਹੈ, ਮੈਨੂੰ ਬੜਾ ਡਰਾਵਣਾ ਖਾਬ ਆਇਆ ਹੈ। ਬੀਬੀ ਉਮੇ ਸਲਮਾ ਦੀ ਆਵਾਜ਼ ਆਉਂਦੀ ਹੈ, ਕਿਹੜਾ ਖਾਬ ਆਇਆ, ਛੋਲੀ ਛੋੜ ਕੇ ਉੱਠੀਏ ਮੂੰਹ ਤੇ ਮਾਤਮ ਕਰਕੇ ਆਦੀ ਹੈ, ਅੱਜ ਖਾਬ ਵਿਚਾਲੇ ਨਾਨੀ ਮੇਰੇ ਬੁਰ ਕੇ ਕੁਬਾ ਲੱਗ ਗਈ ਹੈ, ਚਾਰੇ ਕਰ ਰਹੀਆਂ ਉਹ ਆਤਸ਼ ਸਰਦ ਨਾ ਮਾਤਮ ਮਾਤਮ ਰੋਵੰਦੇ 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 ਜੀ ਬਿਸਮਿਲਾ ਜੀ ਬਿਸਮਿਲਾ। ਆ ਮੇਰੀ ਮਖਦੂਮਾ, ਆ ਮੇਰੀ ਮੁਰਸ਼ਿਦਾ ਦੀ ਮਾਤਮ ਕਬੂਲ ਫਰਮਾ। ਬੀਬੀ ਉਮੇ ਸਲਮਾ ਦੀ ਆਵਾਜ਼ ਆਉਂਦੀ, ਸੁਗਰਾ ਤੂੰ ਉਦਾਸ ਹੈ ਤਾਂ ਤੈਨੂੰ ਇਹੋ ਜਿਹੇ ਖਾਬ ਪਏ ਆਉਂਦੇ ਨੇ, ਫਿਕਰ ਨਾ ਕਰ ਮੈਂ ਪਈਆ ਦੀਆਂ ਤੇਰੇ ਸੱਜਣਾਂ ਨੂੰ ਖੈਰ ਹੋ ਸੀ। ਨਾਨੀ ਦੇ ਪਾਸੇ ਡੇ ਕੇ ਆਦੀਏ, ਨਾਨੀ ਮੇਰਾ ਦਿਲ ਗਵਾਈ ਪਿਆ ਦਿੰਦਾ ਹੈ, ਮੇਰੇ ਸੱਜਣਾਂ ਨੂੰ ਖੈਰ ਕੋਈ ਨਹੀਂ। ਬੀਬੀ ਉਮੇ ਸਲਮਾ ਪੁੱਛਿਆ, ਤੈਨੂੰ ਕਿਵੇਂ ਪਤਾ ਹੈ ਜੋ ਸੱਜਣਾਂ ਨੂੰ ਖੈਰ ਕੋਈ ਨਹੀਂ? ਉਸ ਵੇਲੇ ਮੂੰਹ ਤੇ ਮਾਤਮ ਕਰਕੇ ਆਦੀਏ, ਜੇ ਖੈਰ ਹੁੰਦੀ ਮੇਰੇ ਸੱਜਣਾ ਕੋ ਨਾਨੀ ਕੋਈ ਆਂਦਾ ਖੈਰ ਦਾ ਵਲਦਾ, ਅੱਜ ਫਜਰ ਵੇਲੇ ਦੀ ਡੇਹਦੀ ਪਈਆ ਪਿਆ ਜੰਨਤ ਬਕੀਆ ਹਲਦਾ। ਚਰਾਗ ਮਿਜ਼ਾਰ ਮੁਹੰਮਦ ਦਾ ਮੈਂ ਬਾਲ ਰਿਹਾ ਨਹੀਂ ਬਲਦਾ, ਬਇਆ ਪੀਂਗਾ ਵੀਰ ਅਲੀ ਅਸਗਰ ਦਾ ਨਹੀਂ ਨਾਲ ਲਵਾਂਦੇ ਹਲਦਾ। ਹੱਥ ਮਾਰ ਕੇ ਆਖੋ ਹਾਏ ਸੁਗਰਾ, ਹੱਥ ਮਾਰ ਕੇ ਆਖੋ ਹਾਏ ਵਿਛੜੀ।